ਇੱਥੋਂ ਬਣ ਜੂਗਾ ਰੈਂਪ ਸਿੱਧਾ ਤੇ ਬਾ ਇਧਰ ਨੂੰ ਪਈ ਜਾਊਗੀ ਹੈਨਾ ਜਾਣ ਦੋ ਅੱਗੇ ਜਾਣ ਦੋ ਜਾਣ ਦੋ ਜਾਣ ਦੋ गल मैं ये करनी भाजी बीम जो चुक लिये बीम नहीं चुकना पहला चनाई ला के ना हाँ चार चार फुट की हाँ एक सपोर्ट बाजूगी उधरों अच्छा मुड़के आ चुक लियो कंध चार चार फुट अच्छा मुड़के इधरले पासे कल एक फटा लगना वा हाँ जी ओनू भर लियो चार फुट ठीक है आहो मेरी गल सुनो मैनु पैसे कल नू दियो मैं बीबी दा ना कराउने सारे टेस्ट कराउने आ तू शामां नू पिया 10,000 लै जी घरों कोठियां दो तीन है एक वेखी बारह सैकड़े की अच्छा 10,00,000 रुपया एडवांस कि करिए वेखा किन्ने का तेरे को मेरे को रुपया 5,00,000 बाकी तुम करना सारा चल पांच वन हाँ जी पांच तेनू मैं दे दूंगा अच्छा तो कोई नहीं तू अपना घर लै ला तो बाकी उन्होंने किश्त कीतियां वा उन्होंने मैं गल की कि 2 साल बाद पैसे देने सारी ठीक है ठीक है तो महाराज की कृपा इदा साडा काम चली गया तो 5,00,000 की कट्ठा ने दे देना दो महीने 19,00,000 रुपये का कोठी टोटल अच्छा काम सारा हो गया वा हाँ खिड़कियां चढ़न दियां बस बाकी टाइलां टूलां सब लगियां थले बाकी मैं ना अपने नाल दी नूं कहा मैं अपनी मम्मी नूं फोन कर टिकाने खुली गली चौड़ी कर ला तू सौदा कोई गल नहीं 5,00,000 तेन मैं दे दूंगा जिस दिन तेरे को होने वापस कर दी मैं फिर उड़की है ठीक है ठीक है कोई नी तू आ जाइए टाइम फिर मेरी गल सुनो आ जो मिट्टी पैगी तो मैं फोन करूंगा बंदे उस वाले भेज दियो बंदा मेरी हाँ मैं आप ना ही काम से लगा वा अच्छा अच्छा हाल बनी है ता ही हाल बनेवा अच्छा वो गेजा फिर छुट्टी कर गया अज बहाना मारी जाना मेरी घर नहीं ठीक ते मैं कल घर दस्या मैं मैंने ठेकेदार ने बनाता ठेकेदार बहुत खुश है घर काम नीत ना करी जा मेरे ना तुरै चल ठंडा मेनू काम ही तेरे नाल अच्छा हां चलो कोई नी मैं चलो जावने नाले मिल गए लाने नहीं नहीं वधिया कीता पानी आपे लै गए वोटी कित्थे गई आ अंदर कितने पई होनी है तेन पता तो है आदत जिदा दया है प्रहुने वाल वेख के घट ही बहर निकलती है नाले काम धंधे का घट ही करती है ध्यान अच्छा हाँ नहीं काम तो जो करती होंगी रोटी पानी तो करती है इदा ही कदी कर लिया कदी ना कर लिया इदा का ओदा हिसाब किताब करे तो भावे सारा ही काम करी जाए ना करे तो भावे एक दो काम करके तो आखे मैं थक गई हाँ तो जाके अंदर लम्बे पै जाए चल छो भाभी जी बच्चे अजकल इदा ही कोई गल नहीं
कभी कर दया कभी नहीं कर दया उन्होंने मर्जी आ सारे बच्चों का अजकल यही हाल आदि टेंशन लिया करो पम की कोई गल नहीं आपे इन्हें सही हो जाना आ तुम मैं राजविंदर की दसो राजविंदर का की हाल चाल आ मैं भी किन्ना चिर हो गया मिली नू मेरा भी बड़ा दिल करता सगो भी मिला उन्होंने राजविंदर का पहला तो हिसाब किताब तेन सारा पता ही है जिदा का उन्होंने घर का हैगा बहुता ज्यादा ही औखा ही माड़ा ही औखा सी ठेकेदार ने अपना घर जेड़ा ही ना पहला हाँ। दिता भी तुही ये रहो बहो ठेकेदार ने अपनी जी ठेकेदारी ही ना वो सारी ओनू देती है चलो शुक्र है रब की चंगा बचन डे पिया हूं मैं कह रही हां आपां इदां करिए भी अहीं वी उहदी हैल्प करिए अच्छा अच्छा ते तेरे नाल मैं इहो गल करनी भी तूं वी थोड़ी बहुती मदद कर ते कुड़ी दी हैल्प करिए ते उहनां घर बार किते वेखणा होर उहनां खरीदणा आ चलो कोई गल नहीं हेल्प करनू तो कोई नहीं रिश्तेदारियां इसे काम नूं बणियां हुंदियां आ पर भाभी जी मैं ते तुहानू हरमन दा विआह रख्या आ ते मैं ते तुहानू विआह कहण आई आ ते मैं ਉਹ ਵੀ ਫਿਰ ਤੈਨੂੰ ਵਧਾਈ ਹੋਵੇ ਬਹੁਤੀ ਬਹੁਤੀ ਆ ਤੇ ਬੜੀ ਖੁਸ਼ੀ ਵਾਲੀ ਗੱਲ ਤੂੰ ਦੱਸੀ ਆ ਹੋਰ ਹੋਰ ਉਹੀ ਨਾ ਮੈਂ ਕਿਹਾ ਚੱਲ ਨਾਲੇ ਮੈਂ ਜਾ ਕੇ ਦੱਸਦੀ ਆ ਤੇ ਨਾਲੇ ਮੈਂ ਸਗੋਂ ਮੈਂ ਫੋਨ ਹੀ ਨਹੀਂ ਕੀਤਾ ਤੁਹਾਨੂੰ ਪਹਿਲਾਂ ਵੀ ਮੈਂ ਆਪ ਹੀ ਜਾ ਕੇ ਦੱਸੂਗੀ ਚੱਲ ਬਹੁਤ ਵਧੀਆ ਕਿ ਮਹਾਰਾਜ ਕਿਰਪਾ ਕਰੇ ਇਹ ਵੀ ਤੇ ਕੰਮ ਕਰਨ ਵਾਲੇ ਹੀ ਆ ਇਹ ਵੀ ਕੰਮ ਕਰਨ ਵਾਲੇ ਤੇ ਬਾਕੀ ਕੋਈ ਨਹੀਂ ਮਦਦ ਦੀ ਕੋਈ ਗੱਲ ਨਹੀਂ ਕਰਨ ਨੂੰ ਮੈਂ ਕਰ ਦਿੰਦੀ ਤੁਹਾਨੂੰ ਵੀ ਪਤਾ ਹੁਣ ਉਹਦਾ ਬਾਹਰ ਵੀ ਉੱਥੇ ਖਰਚਾ ਹੋਣ ਡਿਆ ਆਪਣਾ ਵੀ ਇੱਥੇ ਹੀ ਥੋੜਾ ਬਹੁਤਾ ਚੱਲ ਕੋਈ ਨਹੀਂ ਤੁਸੀਂ ਆਪਣੇ ਹੁਣ ਵਿਆਹ ਦਾ ਸਾਰੋ ਹਾਂਜੀ ਹਾਂਜੀ ਉਹ ਵੀ ਖਰਚੇ ਦਾ ਕੰਮ ਆ ਹਾਂ ਕੋਈ ਗੱਲ ਨੀ ਹੋਰ ਕਿਸੇ ਭੈਣ ਭਰਾ ਨੂੰ ਪੁੱਛ ਲੈਣੇ ਆ ਤੇ ਮੈਂ ਇਹਨਾਂ ਦੀ ਮਦਦ ਕਰ ਦਿੰਦੇ ਆ ਤੇ ਚੱਲ ਘਰ ਜਿੱਥੇ ਵੀ ਕਿਤੇ ਇਹਨਾਂ ਦਾ ਦਿਲ ਕਰਦਾ ਲੱਲਣ ਨਹੀਂ ਨਹੀਂ ਵਧੀਆ ਇਹਨਾਂ ਦਾ ਆਪਣਾ ਘਰ ਬਣ ਜੂਗਾ ਟੈਨਸ਼ਨ ਹੀ ਮੁੱਕੂਗੀ ਸਾਰੀ ਨਾ ਮੈਨੂੰ ਤਾਂ ਕਿਤੇ ਇੰਨੀ ਟੈਨਸ਼ਨ ਹੀ ਨਾ ਮੈਨੂੰ ਤਾਂ 24 ਘੰਟੇ ਆਪਣੀ ਕੁੜੀ ਦਾ ਹੀ ਫਿਕਰ ਲੱਗਾ ਰਹਿੰਦਾ ਨਹੀਂ ਆਂਦੀ ਹੁੰਦੀ ਆ ਮੀਂਹ ਪੈਣਾ ਤੇ ਮੈਂ ਆਖਣਾ ਹੈ ਕਿਤੇ ਛੱਤ ਨਾ ਵਿੱਚ ਡਿੱਗ ਪਏ ਨਿਕਾ ਜਾ ਨਿਆਣਾ ਹੋਰ ਤੈਨੂੰ ਪਤਾ ਨਾ ਜੀ ਬੀਬੀ ਆ ਜਿਹੜੀ ਉਹ ਵੀ ਵਿਚਾਰੀ ਮਾੜੀ ਆ ਤੇ ਐਦਾਂ ਹੀ ਨਾਲ ਚੱਲ ਦਵਾਈ ਦਾਰੂ ਉਹਦਾ ਵੀ ਕਰੀ ਜਾਣ ਰਹੇ ਆ ਬਿਲਕੁਲ ਬਿਲਕੁਲ ਤੇ ਹੁਣ ਮੇਰੀ ਜਾਨ ਸੌਖੀ ਆ ਹੁਣ ਮੈਨੂੰ ਇਹੋ ਹੀ ਉਹ ਸੁਣਾ ਦਿੰਦੇ ਵੀ ਅਸੀਂ ਬੜੇ ਵਧੀਆ ਵਾਂ ਠੀਕ ਆ ਵੀ ਹੁਣ ਨਾ ਤੂੰ ਟੈਨਸ਼ਨ ਸਾਡੀ ਕਿਸ ਗੱਲ ਦੀ ਲਿਆ ਕਰ ਵੇਖੀ ਤੂੰ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਕਿੰਨੇ ਕੁ ਵਧੀਆ ਉਹਨਾਂ ਹੋ ਜਾਣਾ ਵਾ ਨਹੀਂ ਹੋ ਜਾਣਾ ਤੁਸੀਂ ਟੈਨਸ਼ਨ ਨਾ ਲਿਆ ਕਰੋ ਉਹਦੀ ਕੋਈ ਗੱਲ ਨਹੀਂ ਮਹਾਰਾਜ ਨੇ ਸਾਰਾ ਕੁਝ ਵਧੀਆ ਕਰ ਦੇਣਾ ਹੁਣ ਸ਼ੇਰੇ ਦਾ ਕੰਮ ਵਧੀਆ ਹੋ ਗਿਆ ਤੇ ਸਮਝੋ ਸਾਰਾ ਕੁਝ ਵਧੀਆ ਹੀ ਵਧੀਆ ਆ ਜੇ ਕਮਾਈ ਬਾਹਰੋਂ ਆਉਣ ਲੱਗ ਜੇ ਨਾ ਤੇ ਆਪੇ ਹੱਥ ਸੌਖਾ ਹੋ ਜਾਂਦਾ ਆ ਤੇ ਨਾਲੇ ਗੁਰਨਾਮ ਨੇ ਹੁੰਦੀ ਆ ਡੰਗ ਚ ਆ ਜਾਣਾ ਵਾ ਅੱਛਾ ਅੱਛਾ ਨਾਲੇ ਉਹ ਹੁੰਦਾ ਵਾ ਹਾਂ ਉਹਨੂੰ ਪੈਸਾ ਤੇ ਲੱਭਦੀ ਏ ਤੇਨੂੰ ਕਹਿਨੀ ਆ ਤੇ ਤੂੰ ਵੀ ਦੇ ਸਾਨੂੰ ਬਾਹਰ ਇੰਨਾ ਚਿਰ ਉਹਨੇ ਕੰਮ ਕੀਤਾ ਆ ਕਿਹੜਾ ਕਿਤੇ ਖਾਲੀ ਹੱਥੀ ਉਹਨੇ ਆ ਜਾਣਾ ਆ ਨਹੀਂ ਨਹੀਂ ਤੁਸੀਂ ਕਰੋ ਮਦਦ ਕਿ ਕੋਈ ਗੱਲ ਨਹੀਂ ਉਹ ਕਰਦੀ ਆ ਬਾਕੀ ਕੋਈ ਨਹੀਂ ਉਹਨੂੰ ਕਰਨ ਦੋ ਵੋਟਿੰਗਾਂ ਇਦਾਂ ਹੀ ਕਰਦੀਆਂ ਹੁੰਦੀਆਂ ਕੋਈ ਗੱਲ ਨਹੀਂ ਕੁਝ ਨਹੀਂ ਹੁੰਦਾ ਤੂੰ ਤੇ ਮਾਂ ਨਾ ਤੁਹਾਨੂੰ ਤੇ ਸਾਰਾ ਉਹਦਾ ਫਿਕਰ ਆ ਨਾ ਧੀ ਦਾ ਤੇ ਬਾਕੀ ਇਹ ਆ ਵੀ ਕੋਈ ਗੱਲ ਨਹੀਂ ਜੇ ਨਾ ਮੈਂ ਵਿਆਹ ਰੱਖਿਆ ਹੁੰਦਾ ਮੈਂ ਵੀ ਤੁਹਾਡੀ ਮਦਦ ਕਰਨੀ ਕਰਨੀ ਸੀ ਮੈਂ ਰਾਜਵਿੰਦਰ ਦੀ ਤਾਂ ਜ਼ਰੂਰ ਕਰਨੀ ਸੀ ਨਾ ਚੱਲ ਕੋਈ ਨਹੀਂ ਹੁਣ ਤੇ ਵਿਆਹ ਸੁੱਖ ਸੁੱਖਾਂ ਦੇ ਨਾਲ ਆਪਣੇ ਘਰ ਤੋਂ ਹੀ ਕਰੋ ਕਮਾਓ ਵਿਆਹ ਉਹੀ ਨਾ ਚੱਲ ਤੂੰ ਬਹਿ ਮੈਂ ਅੰਦਰ ਉਹ ਲੰਮੇ ਪਈ ਹੋਣੀ ਆ ਉਹਨੂੰ ਜਾ ਕੇ ਆਖਾਂ ਤੇਰੀ ਭੂਆ ਆਈ ਆ ਕੋਈ ਚਾਹ ਪਾਣੀ ਭੂਆ ਨੂੰ ਬਣਾ ਕੇ ਪਿਆਲ ਕੋ ਰੋਟੀ ਪਾਣੀ ਦਾ ਘਰੇ ਨਹੀਂ ਉਦਾਂ ਇੰਨੀ ਆਹੀ ਬਹਿ ਕੇ ਗੱਲਾਂ ਵੀ ਕਰ ਲਈਆਂ ਤੇ ਉਹ ਅਜੇ ਤੱਕ ਵੇਲੋ ਅੰਦਰੋਂ ਹੀ ਨਹੀਂ ਬਾਹਰ ਨਿਕਲੀ ਤਾਂ ਇਹ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਅੱਜ ਕੱਲ ਦਾ ਜ਼ਮਾਨਾ ਇਦਾਂ ਦਾ ਹੀ ਆ ਤੈਨੂੰ ਪਤਾ ਅੱਜ ਕੱਲ ਦੀਆਂ ਕੁੜੀਆਂ ਕੰਮ ਧੰਦੇ ਤੋਂ ਡਰਦੀਆਂ ਹੀ ਬੜਾ ਆ ਉਹੀ ਨਾ ਅੰਦਰ ਲੰਮੇ ਪਈ ਆ ਬਾਹਰ ਤੇਰੀ ਭੂਆ ਆਈ ਆ ਕਿੰਨਾ ਚਿਰ ਇਹ ਗੱਲਾਂ ਬਾਤਾਂ ਕੀਤੀਆਂ ਤੈਨੂੰ ਕੋਲ ਪਤਾ ਨਹੀਂ ਲੱਗਦਾ ਵੀ ਬਾਹਰ ਕੌਣ ਆਇਆ ਤੇ ਕੌਣ ਨਹੀਂ ਆਇਆ ਲੈ ਭੂਆ ਆਈ ਤੁਸੀਂ ਮੈਨੂੰ ਆਵਾਜ਼ ਹੀ ਮਾਰ ਦਿੰਦੇ ਹਾਂ ਮੈਂ ਆਖਿਆ ਕਿ ਆਪਣੇ ਆਪ ਤੂੰ ਬਾਹਰ ਆ ਜਾਏਗੀ ਹਰਮਨ ਦੀ ਸੁਣਾ ਤਨੂ ਦੀ ਸੁਣਾ ਠੀਕ ਠਾਕ ਨੇ ਠੀਕ ਠਾਕ ਵਧੀਆ ਭਾਬੀ ਜੀ ਹਰਮਨ ਤੇ ਬਹੁਤ ਵਧੀਆ ਆਪਣਾ ਚਲੋ ਕਰੀ ਜਾਣ ਡਿਆ ਆ ਤਨੂ ਵੀ ਆਪਣੀ ਪੜ੍ਹਾਈ ਪੂਰੀ ਕਰਨ ਡਈ ਆ ਸਤਿ ਸ਼੍ਰੀ ਅਕਾਲ ਕਿੱਦਾਂ ਪੰਮ ਠੀਕ ਆ ਸਭ ਠੀਕ ਠਾਕ ਤੁਸੀਂ ਸੁਣਾਓ ਆਪਣਾ ਹਾਂ ਵਧੀਆ ਭੈਣੇ ਮੈਂ ਤੇ ਕਦੋਂ ਦੀ ਆ ਕੇ ਬੈਠੀ ਆ ਤੂੰ ਦੇ ਅੰਦਰੋਂ ਹੀ ਨਹੀਂ ਨਿਕਲੀ ਬਾਹਰ ਮੈਨੂੰ ਭੂਆ ਜੀ ਪਤਾ ਨਹੀਂ ਲੱਗਾ ਮੈਂ ਲੰਮੇ ਪੈ ਗਈ ਤੇ ਮੇਰੀ ਨੀਂਦ ਆ ਗਈ ਮੈਨੂੰ ਲੰਮੇ ਚਲੋ ਪਵੋ ਪਰ ਥੋੜੀ ਬੋਦੀ ਬਾਹਰ ਦੀ ਵੀ ਭਿੜਕ ਰੱਖ ਲਿਆ ਕਰੋ ਇੰਨੀਆਂ ਹੀ ਨਨਾਣ ਭਰਜਾਈ ਨੇ ਗੱਲਾਂ ਕਰ ਲਈਆਂ ਤੇ ਤੈਨੂੰ ਕੋਈ ਪਤਾ ਹੀ ਨਹੀਂ ਅੰਦਰ ਵੀ ਕੌਣ ਆਇਆ ਕੌਣ ਨਹੀਂ ਆਇਆ ਹੈ ਮੈਂ ਉਹ ਦਰਵਾਜ਼ਾ ਬੰਦ ਹੀ ਨਾ ਤੇ ਮੈਨੂੰ ਪਤਾ ਹੀ ਨਹੀਂ ਲੱਗਾ ਉਹ ਤੇ ਮੰਮੀ ਨੇ ਆਵਾਜ਼ ਮਾਰੀ ਹੈ ਹੋਰ ਪਾਣੀ ਪੀਤਾ ਜੇ ਹਾਂ ਹਾਂ ਪਾਣੀ ਪੀ ਲਿਆ ਆ ਪੁੱਛ ਲਾ ਮੇਰੀ ਨਨਾਣ ਜਦੋਂ ਇੱਕ ਵਾਰੀ ਹੀ ਨਾ ਕਿੰਨਾ ਇਹਦਾ ਮੈਂ ਚਾਰ ਇੱਜਾਂ ਕਰਦੀ ਹੁੰਨੀ ਹਾਂ ਤੇ ਪਿਆਰ ਸਾਡਾ ਇੰਨਾ ਹੀ ਜਿੱਥੇ ਜਾਣਾ ਸੀ ਦੋਵਾਂ ਨੇ ਇਕੱਠੀਆਂ ਨੇ ਜਾਣਾ ਤੇ ਕਿਤੇ ਇਹ ਵੀ ਨਹੀਂ ਕਦੀ ਮੇਰੇ ਅੱਗੇ ਬੋਲੀ ਇਹਦਾ ਵੀ ਮੇਰੇ ਨਾਲ ਬੜਾ ਸੀ ਤੇ ਜੇ ਵਿਆਹੀ ਗਈ ਫੇਰ ਵੀ ਪੁੱਛ ਲਾ ਵੀ ਕਿੰਨਾ ਇਹਦਾ ਚਾਰ ਹੀ ਜਿਹੀ ਕਰਨਾ ਜਿੱਦਣ ਕਿਤੇ ਪਤਾ ਲੱਗ ਜਾਣਾ ਨਾ ਵੀ ਆਉਣਾ ਵਾ ਕਿਤੇ ਧਰਤੀ ਨਾਲ ਪੈਰ ਨਹੀਂ ਲੱਗਦਾ ਹੁੰਦਾ ਨਹੀਂ ਸਾਡੀ ਭਾਬੀ ਤੇ ਸਾਡੇ ਨਾਲ ਬਹੁਤ ਕਰਦੀ ਰਹੀ ਆ ਚਲੋ ਭੂਆ ਜੀ ਤੁਸੀਂ ਬੈਠੋ ਮੈਂ ਤੁਹਾਡੇ ਲਈ ਚਾਹ ਪਾਣੀ ਲੈ ਕੇ ਆਉਂਦੀ ਆ ਚੱਲ ਲੈ ਲੈ ਵੇਖਿਆ ਸੱਚ ਸੁਣਿਆ ਨਹੀਂ ਉਹ ਗਿਆ ਇਹਦੇ ਕੋਲੋਂ ਉੱਠ ਕੇ ਦੌੜ ਗਈ ਕੋਈ ਨਹੀਂ ਤੁਸੀਂ ਨਾ ਕਿਹਾ ਕਰੋ ਇੰਨਾ ਨਾ ਕਿਹਾ ਕਰੋ ਆਪੇ ਕੋਈ ਗੱਲ ਨਹੀਂ ਇਹਨਾਂ ਨੇ ਆਪਣੀਆਂ ਲੋੜਾਂ ਨੂੰ ਸਾਰਾ ਕੁਝ ਕਰਨਾ ਆ
ਕਹਿਣਾ ਨਿਆਣਿਆਂ ਨੂੰ ਪੈਂਦਾ ਵਾ ਜੇ ਨਾ ਕਹੋ ਤੇ ਫਿਰ ਤੇ ਬਿਲਕੁਲ ਹੀ ਨਹੀਂ ਗੇ ਹਿੱਲਦੇ। ਉਹ ਗੱਲ ਤੁਹਾਡੀ ਸਹੀ ਆ ਪਰ ਬਹੁਤਾ ਨਾ ਕਿਆ ਕਰੋ ਅੱਜ ਕੱਲ ਨਿਆਣੇ ਜਿਹੜੇ ਆ ਨਾ ਗੱਲਾਂ ਨਹੀਂ ਜਰਦੇ ਹੈਗੇ। ਆਹੋ ਇਹ ਤੇ ਗੱਲ ਹੈ ਹੀ ਆ, ਨਹੀਂ ਸੁਣਦੇ ਕਿਸੇ, ਆਪਣੀਆਂ ਮਰਜ਼ੀਆਂ ਹੀ ਕਰਦੇ। ਮੰਮੀ ਸਾਡੀ ਤੇ ਨਾ ਕੋਈ ਮੌਕਾ ਨਹੀਂ ਛੱਡਦੀ ਮੇਰੀ ਬੇਇੱਜ਼ਤੀ ਕਰਨ ਦਾ, ਇਹਨਾਂ ਦੇ ਬਸ ਮੌਕਾ ਮਿਲਣਾ ਚਾਹੀਦਾ। ਅਜੇ ਕੋਈ ਉਹਨਾਂ ਨੂੰ ਚਾਹ ਪਾਣੀ ਪੁੱਛਿਆ ਕੁਛ ਨਹੀਂ ਪੁੱਛਿਆ, ਆਉਂਦਿਆਂ ਸਾਰੀ ਬਸ ਲਾ ਪੈਂਦੇ ਗੱਲਾਂ ਕਰਨ। ਇੰਨਾ ਨਹੀਂ ਪਤਾ ਹੁੰਦਾ ਵੀ ਭੈਣ ਭਰਾ ਕੀ ਰਿਸ਼ਤੇਦਾਰੀ ਕੀ ਨਹੀਂ ਆ, ਮਿਲਣਾ ਵਰਤਣਾ ਵੀ ਹੁੰਦਾ ਕਿਸੇ ਦੇ ਨਾਲ। ਹਰ ਵੇਲੇ ਜੇ ਅਗਲੇ ਨੂੰ ਨੀਵਾਂ ਹੀ ਦਿਖਾਉਂਦੇ ਰਹਿਣਾ ਤਾਂ ਕਿੰਨਾ ਕੁ ਜੀ ਕਰਨਾ ਭੱਜ ਭੱਜ ਕੇ ਜਾਣ ਨੂੰ। ਇਸੇ ਕਰਕੇ ਮੇਰਾ ਕਿਸੇ ਕੋ ਵੜਨ ਨੂੰ ਜੀ ਨਹੀਂ ਕਰਦਾ, ਇਹ ਹਰ ਥਾਂ ਜਿੱਥੇ ਜਾਂਦੀ ਬਸ ਮੇਰੀ ਬੇਇੱਜ਼ਤੀ ਮੇਰੀ ਬੇਇੱਜ਼ਤੀ ਕਰਦੀ ਰਹਿੰਦੀ ਹੈ। ਕੱਪ ਰੱਖ ਤੂੰ ਇੱਥੇ, ਕੱਪ ਰੱਖ ਲਈ ਬਾਅਦ ਚ, ਮੈਂ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀਗੀ। ਮੈਂ ਕਿਹਾ ਤੈਨੂੰ ਵੀ ਦੱਸਦਾ, ਭਾਬੀ ਨੂੰ ਤੇ ਅੱਗੇ ਮੈਂ ਦੱਸਦਾ ਸੀ, ਬਾਹਰ ਬੈਠੀਆਂ ਨੇ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ ਆ, ਤੇ ਮੈਂ ਕਿਹਾ ਵੀ ਹਰਮਨ ਦਾ ਵਿਆਹ ਆ। ਆਪਣੀ ਕਰੋ ਖੁਸ਼ੀ ਖੁਸ਼ਾਲੇ ਦੇ ਨਾਲ ਸਾਰੇ ਜਾਣੇ ਪਹੁੰਚੋ, ਤੇ ਮੈਂ ਨਾ ਚਲ ਜਾਣਾ ਆ ਛੇਤੀ ਪੰਮ, ਕਿਉਂਕਿ ਮੈਨੂੰ ਬੜੇ ਕੰਮ ਆ, ਤੈਨੂੰ ਪਤਾ ਵਿਆਹਾਂ ਦੇ ਨਿੱਕੇ ਨਿੱਕੇ ਕਿੰਨੇ ਕੰਮ ਹੁੰਦੇ ਆ। ਹਾਂ ਤੇ ਆ ਤੇ ਮੈਂ ਟਾਈਮ ਕੱਢ ਕੇ ਆਈ ਤੇ ਮੈਂ ਕਿਹਾ ਚੱਲ ਨਾਲੇ ਤੁਹਾਨੂੰ ਸਾਰਿਆਂ ਨੂੰ ਦੱਸਾਂ ਵਾ, ਤੇ ਤੁਸੀਂ ਆਪਣੇ ਘਰੇ ਕਰੋ ਆਪਣੀਆਂ ਤਿਆਰੀਆਂ ਆਪਣੀਆਂ ਸਲਾਹਾਂ ਬੁਲਾਵਾਂ, ਤੇ ਮੈਂ ਹੁਣ ਆਪਣੇ ਘਰ ਦੇ ਕੰਮ ਜਾ ਕੇ ਸਾਂਭਾਂ। ਹੈ ਸਾਰੇ ਜਾਣੇ ਜਰੂਰ ਆਇਓ, ਠੀਕ ਆ।